स्वागत है किसान वीरों तुहाडा सिद्ध कडेरी फार्मिंग दे विच। किसान वीरों अज जिहड़ी वीडियो बना रहे हैं ये पिंड कोहाला, इस पिंड नूं तहसील जिहड़ी पैंदी है वह जीरा ते जिला फिरोजपुर है। फिरोजपुर जिला दोस्तों, ते जदों जिले फिरोजपुर की गल करिए तो उदों नीली रावी नसल दीआं कुछ मझां आटोमैटिक ध्यान चाहुंदियां, क्योंकि इस जिले च सब तो ज़्यादा नीली रावी नसल जिहड़ी उह पाई जाती है। इस एरिए मेन ब्रीड आ जिहड़े घर चों वीडियो बना रहे हैं, इस वीर का वपार का काम है, पर वपार इन्ना क इस टाइम इस वीर ते परमात्मा की कृपा भी ये कोल मझां बहुत होंदियां विक्री वालियां। अज की यह पहली वीडियो काफ़ी टाइम बाद होगी जिदे थोनों मैं मझां दे विच सत नग दिखाने हैं, दो सूईयां सवाईयां मझां ते पंज गब्बण। सो ये काफ़ी टाइम बाद मेरी ये पहली वीडियो है जिदे मैं इन्नियां मझां दिखाऊंगा, क्योंकि हुण तक गावां ज़्यादा निकलदियां आईयां ते वीडियो गावां दी ज़्यादा बनी है, पर अज थोनू सत नाग दिखाऊंगा ते इहदे च दिखाऊंगा भी इदां दे नाग जिन्हां नूं देख के थोड़ा दिल भी गवाही भरूगा भी ये मझां दुद्ध वालियां। जिवें तुसीं सामने एक झोटी नूं देख रहे हो है कच्ची, गाला करी जांदी है, पता लगता इहदे ढांचे तो भी ये चंगे दुद्ध वाली है, नसल नीली रावी। इहदे नाल इक होर गब्बण नीली रावी नसल दे विच पैंदी झोटी चंगी तैयारी फड़दी आउंदी है। एक मझ ये भी दसो इन ग्रेडड समझ लो जां नीली रावी च ऐड कर लो, जे ताज़ी सूई भी है दुद्ध चंगे ते चलदी है। सो नाग सत्त है, वीडियो नूं तुसीं एंड तक देखियो, थोनों जिहड़ा नाग इन्हां चों पसंद आ जूगा तसली करना थोड़ा हक, वो आके तुसीं कर सकदे हो ते आपदी तसली दे नाल खरीदो। आओ भाई नाल गल्लबात करदे हां। वीर सत श्री अकाल। सत श्री अकाल। नाम दस दी भाई। वरिंदरजीत भाई। वरिंदरजीत भाई, दो तीन महीने बाद ही याद किया होगा। भाई गल इदा ये भी थोड़ा जा ना माल की तेजी रही है ऐतकी, ठीक है, तो माल नाल दी नाल विक जांदा। शायद तुहाडे ध्यान च भी होवे भी एक दिन आपां वीडियो बनाई सी सत्तां अठां जानवरां दी, ते मैं तुहाडे नाल अगे आपां वीडियो बनाउण चले गए ते अपने माल उदो पहला ही विक गया सी, ते वीडियो हो सकदा अजे भी तुहाडे फोन च ही होवे ते अपलोड नहीं कीती। अपलोड करन दी लोड़ ही नहीं पई सी आपां नूं, मेरे ख्याल च आपां लाइव चवाई ते गए सी जिहड़ी नसीब मझ दी चवाई की। हांजी हांजी। अच्छा वरिंदरजीत, अज अपने कोल 6-7 नग हैगे आ जिहड़े विक्री वाले। हांजी हांजी। ਰੂਟੀਨ ਚ ਇੰਨੇ ਹੁੰਦੇ? ਰੂਟੀਨ ਚ ਹਾਂਜੀ। ਗਾਵਾਂ ਵੀ ਆ ਜਾਂਦੀਆਂ ਜਾਂ ਗਾਂ? ਗਾਂ ਬਹੁਤ ਘੱਟ ਆਉਂਦੀ ਹੈ ਜੀ, ਕਿਤੇ ਹੀ ਆ ਕੋਈ ਵਿਰਲੀ ਵਾਂ ਜੀ, ਇੱਕ ਅੱਧੀ ਆ ਜੇ ਨਹੀਂ ਤੇ ਨਹੀਂ। ਠੀਕ ਹੈ, ਮੱਝ ਦੀ ਗਾਕੀ ਫੁੱਲ ਚੱਲ ਰਹੀ ਹੈ? ਹਾਂਜੀ ਹਾਂਜੀ ਹਾਂਜੀ। ਅੱਛਾ, ਅੱਜ ਆਪਣੇ ਕੋਲ ਜਿਹੜੇ ਨਾਗ ਇਹਨਾਂ ਦੇ ਵਿੱਚੋਂ ਆਪਾਂ ਪਹਿਲੇ ਨੰਬਰ ਤੇ ਤੇਰੇ ਨਾਲ ਹੀ ਪਰਲੇ ਪਾਸੇ ਮੱਝ ਖੜੀ, ਇੱਥੋਂ ਸ਼ੁਰੂਆਤ ਕਰਾਂਗੇ। ਹਾਂਜੀ ਹਾਂਜੀ। ਕਿੰਨਾ ਸੂਆ ਸੂ? ਇਹ ਤੀਜਾ ਸੂਆ ਸੂਗੀ ਆ। ਕਿੰਨੇ ਦਿਨ ਲਊ? ਦਿਨੇ ਲੈ ਜੂਗੀ 10 ਘੱਟੋ ਘੱਟ। ਕੀ ਰੇਟ ਰੱਖੇਗਾ ਇਹਦਾ? 1-15। 1,15,000। ਖੋਲੀ ਨੂੰ ਦੱਸੋ, 10 ਤੋਂ 15 ਦਿਨ ਹਜੇ ਲੈਂਦੀ ਹੈ, तीजा सूआ मज ये सूंदी है, 1,15,000 इहदा रेट है। रेट फिक्स नहीं हुंदे, थोड़ा बहुत मान तान हो जाना हुंदा, पर नाल ये भी गल हैगी वी इत्थों जिन्नियां वीडियो बनाउणे आ रेट विक्री जी वाले हुंदे आ, तां ही कई बार जिवें पहलां जिवें बाई ने गल ऐड कीती सी वी वीडियो असीं बना ली सी शाम दे टाइम, पर उह अपलोड करन दी लोड़ नहीं पई क्योंकि गाहक कुदरती उसे दिन ही इन्हों को इन्ने काए भी वह पशु जोड़े 5-6 सके वह सारे सेल हो गए से। सो देखो तुसी चंगे कद वजन की मझ है, हवाना चंगा खोलूगी पर हजे कच्ची है, 10-12 दिन हजे लेंदी है, 1,15,000 रेट है, चंगे पेट वाली है, चंगी खुराक खा के चंगा दुध देन की उम्मीद कर सकते हैं। पहले नंबर पर तीजा सूआ झोटी ढिले पिंडे की है दोस्तों, वजन तुसी देखो झोटी का, हवाना जिहड़ा वह भी वीडियो चो दसदा है हजे किन्हें हवाना भरना है, जिवें हवाना भरूगी उवें थना दे विच बिथी गैप जिहड़ा वह क्लीयर समझ आउण लग जांदा। इहदे नाल इक दरम्याने जे कद करदी मझ है वरिंदर, 2 नंबर वाली कहना सूआ भाई, इह तीजा सूआ सूगी जी। दिन किन्ने लऊगी? इह हफ्ता लै जूगी। इक हफ्ता लै जू। की रेट रखेगा इहदा? इह 88,000 रुपये। खोली। सो दोस्तों तीजा सूआ इक हफ्ता लैंदी है, 88,000 इहदा रेट है। हवाना बहुत चंगा मझदा है, थोड़ा जिहा अगले पासे नूं ज़्यादा ठंडा सा जिहड़ा भी हत्थी कवाई वाला, ये दरम्याने कद काटदी है। तुसी हवाना जो तुरदी मझ जदों देखोगे थोनू नज़र आऊगा, थोड़ा अगले पासे नू ज़्यादा भरिया हुआ हवाना है, बहुत सोहना हवाना तैयार है दोस्तों मझ दा, तुसी इत्थों देख सकते हो कमाला भाई। सो इहदा रेट 88,000 है। 2 नंबर ते थोनू इह मैं मझ दिखा रहा वीडियो दे विच्चों, तो नंबर इस करके बोलता भी कई बार तुसी कोई गलबात सौदा करना हुंदा तो तुहाडे ध्यान च रहिंदा भी किहड़ी मझ कहना नंबर ते खोल के दिखाई सी। सो ये 2 नंबर ते, इहदू बाद च एक 3 नंबर ते मझ होर बड़ी बरीक चमड़ी दी ते नसल नीली रावी च पैंदी लगदी है वरिंदर, कहना सूआ भाई? ये दूजा सूआ झोटी है। किन्ने दिन लऊगी? ये भी हफ्ता लै जूगी। रेट इहदा की रखेगा? इहदा 1,500।
खोली 1.5 रेट है, फुल बरीकियां वाली झोटी है, पूछ भी बरीक है, तो हवाना भी तुसी देखो दसो इस टाइम जो तैयार है। दो बटन जो आम तौर पर नीली रावी नसल च ज़्यादा देखे जाते हैं, सिंग बिल्कुल कुंडे है। हजे थोड़ा टाइम पहला ही वीर इनू लैके आया आपदे कोल इत्थे घरे, ये पहुंची है दरम्याने कद काठ दी है, बिल्कुल बरीक चमड़ी दी है, पिट पुड़ा तुसी देख सकते हो दसो यदा चंगा खुला ढांचे की है। हवाना यदा अगे प जरा वो ज़्यादा तैयार है, पछाणू भी हवाना कढ़ दी आउंदी है, थांडा साहिब जत्थी चवाई वाला मोड़ ला बाइक माला। सो ये दूजा सूआ मज 1,05,000 यदा रेट है। हवाना देखो तुसी तसली तुसी आके करनी हुंदी है दोस्तों, फुल तसली तुसी कर सकते हुंदे आ, भलून जिहड़ी ओह थणा दे उत्ते थोनू थोड़ी बहुत नजर आऊगी। एक होर गल है, जिन्ने भी अपने तो सोया पहु लैणा ना ओह अपने तो चोके आके वेख ले, पर कई बारी वीर कहिंदे भी ऐ भेज दो फोटो वीडियो ते, जिहड़ा गब्बड़ पशु होऊगा थणा दी अपनी गरंटी होऊगी, थणा दी गरंटी होऊगी, भार भूर दी भी गरंटी लै लैंदे आ, भार दी गरंटी भी लै लैंदे, सोए पहु दी भी अपनी गरंटी, जिहड़ी गल दसदी पर ओह इन्ना भी थोड़ा जिहा दुध अगले दी सेवा दा फर्क पै जांदा, ओह फिर इत्थे आके तसल्ली कर लवे ते वधिया गल, दुध चोके देख ले, दुध तां अगले दी सेवा ते डिपेंड करूगा, जिहड़ी थणा चो कोई भूर छिट्टा गंढ नाड़ ओहदी अपनी, ओह सारे जानवरां दी कदे आपां थण दा माड़ा पशु नहीं लिया क्योंकि अगे वेचना हुंदा जी। ठीक है, ओके। एक जिहड़ी झोटी वेचनी है मीणी है अपने कोल है ना दोस्तों, एक झोटी है असर झोटी है मीणी, तीन पैरों के उत्ते वाइट मार्किंग हैगी है, सिंग थले नूं है, अख बहुत सोहनी है, सिंग दोनों ही हिलदे है। किन्नी उम्र होगी वरिंदर, दंदो किवें? ਇਹ ਖੀਰੀ ਹੈ ਜੀ, ਦੰਦੋ ਖੀਰੀ ਹੈ। ਹਾਂਜੀ, ਗੱਬਨ ਤਾਂ ਨਹੀਂ ਹੋਈ ਹੈ ਜੀ? ਨਹੀਂ ਗੱਬਨ ਨਹੀਂ ਹੈ, ਹੀਟ ਚ ਆ ਗਈ ਹੈ ਜੀ ਇੱਕ ਦੋ ਵਾਰ। ਠੀਕ ਹੈ, ਪਰ ਆਪਾਂ ਤਾਂ ਚਲੋ ਵੇਚਣੀ ਹੈ ਤੇ ਵੀ ਨਹੀਂ ਕਰਵਾਈ। ਠੀਕ ਹੈ, ਕੀ ਰੇਟ ਰੱਖੇ ਜਾਂਦੇ? ਇਹ 28,000 ਦੀ ਦੇ ਦਾਂਗੇ, ਜਾਨ ਕਿ ਫਿਕਸ ਰੇਟ ਹੀ ਹੈ ਜੀ। ਫਿਕਸ ਰੇਟ 28,000, ਥੋੜਾ ਥੋੜਾ ਵੀ ਬਹੁਤ ਸਾਫ ਹੈ। ਸੋ ਦੋਸਤੋ 28,000 ਚ ਚੰਗੇ ਕੱਦ ਕਾਠ ਦੀ ਝੋਟੀ ਤੁਹਾਨੂੰ ਵੀਰ ਦੇਊਗਾ, ਥਣਾ ਦੀ ਸਾਫ ਸੁਥਰੀ ਬਸ ਠੀਕ ਹੈ ਦਿਸ ਗਏ ਬਈ, ਖੁੱਲੇ ਥਣ ਦੋਸਤੋ ਬਿੱਥੀ ਤੇ ਹੈ, ਕੱਦ ਕਾਠ ਚੰਗਾ ਹੈ, ਮੀਨੀ ਹੈ, ਤਿੰਨ ਪੈਰ ਵਾਈਟ ਤੁਸੀਂ ਦੇਖੋਗੇ ਇਹਦੇ ਜੇ ਮਾਰਕਿੰਗ ਵਾਲੇ ਪੱਖ ਤੋਂ ਦੇਖਣਾ। ਸੋ ਸਿੰਘ ਦੋਨੇ ਹਿਲਦੇ ਆ, ਮੀਣੀ ਝੋਟੀ ਜੇ ਕੋਈ ਵੀਰ ਪਸੰਦ ਕਰਦਾ। ਇਹ ਨਾਗ ਤੁਹਾਨੂੰ ਚਾਰ ਜਿਹੜੇ ਅੰਦਰ ਖੜ੍ਹੇ ਸੀ ਉਹ ਦਿਖਾਤੇ ਆ, ਇਹ ਤੋਂ ਬਾਅਦ ਤੁਹਾਨੂੰ ਚਾਰ ਮੱਝਾਂ ਹੀ ਬਾਹਰ ਖੜ੍ਹੀਆਂ ਦਿਖਾ ਦੇਣੀਆਂ। ਇਹਨਾਂ ਦੇ ਵਿੱਚੋਂ ਆਪਾਂ ਸੂਈਆਂ ਸਵਾਈਆਂ ਵਾਲੇ ਪਾਸਿਓਂ ਸ਼ੁਰੂਆਤ ਕਰ ਲੈਂਦੇ ਹਾਂ, ਇਹ ਨਾਗ ਲਾਸਟ 'ਤੇ ਦਿਖਾਉਣਾ ਕਿਉਂਕਿ ਇਸ ਪੂਰੇ ਲੋਟ ਦੇ ਵਿੱਚੋਂ ਸਿਰ ਕੱਢਵੀਂ ਝੋਟੀ ਹੈ, ਦੁੱਧ ਵਾਲੇ ਪੱਖ ਤੋਂ ਵੀ ਅਤੇ ਢਾਂਚੇ ਵੱਲੋਂ ਵੀ। ਸੂਈ ਸਵਾਈ ਝੋਟੀ ਤੋਂ ਆਪਾਂ ਸ਼ੁਰੂਆਤ ਕਰਦੇ ਹਾਂ ਬਾਹਰੋਂ। ਵਰਿੰਦਰ ਕਿੰਨਵਾਂ ਸੂਆ ਸੂਪੀ? ਇਹ ਦੂਜਾ ਸੂਆ ਝੋਟੀ ਹੈ ਜੀ। ਦਿਨ ਕਿੰਨੇ ਹੋਏ ਆ? ਇਹਨੂੰ 4 ਦਿਨ ਹੋ ਗਏ ਜੀ ਸੂਈ ਨੂੰ, ਤੇ 10-11 ਕਿਲੋ ਬੌਲਾ ਹੋਊਗਾ ਜੀ ਠੰਡਾ। ਤੋਲ ਸਕਦਾ? ਹਾਂਜੀ, ਚੋਈ ਚੋਈ ਬਹੁਤ ਚੰਗੀ ਹੈ। ਰੇਟ ਇਹਦਾ ਕੀ ਰੱਖੇਗਾ? ਰੇਟ ਇਹ 95,000 ਦੀ ਦੇ ਦਾਂਗੇ, ਜਾਨੀ ਕਿ ਜ਼ਿਆਦਾ ਨਹੀਂ ਆਪਾਂ ਕਰਨਾ ਲੈਣ ਦੇਣ ਜੇ ਵਾਲਾ। ਬੱਚਾ ਕੀ ਹੈ ਇਹਦਾ? ਇਹਦੇ ਮਗਰ ਮੇਲ ਕਾ ਹੈ ਜੀ, ਤੇ ਇੱਕ ਟਾਈਮ ਜ਼ਰੂਰ ਦਿਖਾ ਦਿਓ ਜੀ। ਠੀਕ ਹੈ, 9:50 ਦੋਸਤੋ ਸਕਰੀਨ ਤੇ ਦਿਸ ਰਹੇ ਆ, 9:50 ਤੇ ਵੀਡੀਓ ਬਣਾ ਰਿਹਾ ਤੇ ਸਵੇਰ ਚੋਈ ਹੋਈ ਵੀ ਹੈ। ਸੋ ਦੋਸਤੋ ਝੋਟੀ ਤੁਹਾਨੂੰ ਦਿਖਾਉਣੇ ਆ, ਦੂਜਾ ਸੂਆ ਇਹ ਕਰਮ ਵਾਲੀ ਸੂਈ ਵੀ ਹੈ, ਸੋਹਣੇ ਢਾਂਚੇ ਦੀ ਹੈ, ਅੱਖ ਇੱਕ ਵਾਈਟ ਹੈ ਅਤੇ ਦੂਜੀ 'ਚ ਜਵਾਬ ਹੈਗਾ, ਸਿੰਘ ਦੇ ਕੁੰਡੇ ਹੈ ਉਹ ਤੁਸੀਂ ਇੱਧਰੋਂ ਦੇਖ ਸਕਦੇ ਹੋ। ਵਰਿੰਦਰ ਮੋੜ ਲਾ ਬਈ ਬੰਦੇ, ਟਾਈਮ ਤੁਹਾਨੂੰ ਦੂਜੇ ਮੋਬਾਈਲ 'ਤੇ ਵੀ ਦੱਸੋ ਦਿਖਾ ਦੂੰਗਾ, 9:51 ਹੁਣ ਸਕਰੀਨ 'ਤੇ ਦਿਸਦੇ ਆ। ਹਵਾਨਾ ਜਿੰਨਾ ਵੀ ਵਿਖਾਉਂਦੀ ਹੈ ਬਹੁਤ ਸੋਹਣਾ, ਪੱਕੇ ਹਵਾਨੇ ਦੀ ਇਹ ਝੋਟੀ, 10-11 ਕਿਲੋ ਦੁੱਧ ਬਾਈ ਦੱਸਦਾ ਵੀ ਇਸ ਟਾਈਮ ਇਹਦੇ ਥੱਲੇ ਜਿਹੜਾ ਉਹ ਤਿਆਰ ਆ, ਚੌਥਾ ਦਿਨ ਹੈਗਾ ਹਜੇ ਸੂਈ ਨੂੰ, ਬਹੁਤ ਸੋਹਣਾ ਹਵਾਨਾ ਦਿਖਾ ਰਹੀ ਹੈ, ਤੁਸੀਂ ਇੱਥੋਂ ਇਹਦਾ ਹਵਾਨਾ ਦੇਖੋ। ਸੋ ਟਾਈਮ ਜਿਹੜਾ ਉਹ ਵੀ ਤੁਹਾਨੂੰ ਮੈਂ ਨਾਲ ਹੀ ਕਨਫਰਮ ਕਰਦਿਆਂ ਕਿਉਂਕਿ ਸੂਏ ਸਵਾਏ ਪਸ਼ੂ ਤੋਰ ਕੇ ਦਿਖਾਉਣੇ ਆ, ਤਾਂ ਜ਼ਰੂਰੀ ਆ ਵੀ ਟਾਈਮ ਜਿਹੜਾ ਉਹ ਤੁਹਾਨੂੰ ਦਿਖਾਇਆ ਜਾਵੇ। 9:51 ਦੋਸਤੋ ਤੁਸੀਂ ਦੇਖ ਸਕਦੇ ਹੋ, 27 ਤਰੀਕ ਹੈ। ਸੋ ਇਹਤੋਂ ਬਾਅਦ 'ਚ ਜਿਹੜੀ ਮੱਝ ਦਿਖਾਉਣੀ ਹੈ ਵੀ ਤਾਜ਼ੀ ਸੂਈ ਵੀ, ਵਰਿੰਦਰ ਕਹਿਣਵਾਂ ਸੂਆ ਸੂਪੀ ਬਾਈ, ਇਹ ਤੀਜਾ ਸੂਆ ਸੂਈ ਹੈ ਜੀ। ਦਿਨ ਕਿੰਨੇ ਹੋਏ? ਇਹਨੂੰ ਘੱਟੋ ਘੱਟ 8 ਦਿਨ ਹੋ ਗਏ। ਕਿੰਨਾ ਕੁ ਦੁੱਧ ਹੋਊਗਾ? ਦੁੱਧ 13 ਕਿਲੋ ਚੋਕੇ ਲਿਆਂਦੀ, ਪਰ ਆਪਣੇ ਕੋਲ ਕੱਲ੍ਹ ਆਈ ਥੋੜਾ ਜੀ ਜਾਣੀ, 12 ਕਿਲੋ ਸਹੀ ਦੁੱਧ ਹੋਊਗਾ, ਜਿਹੜਾ ਮਰਜ਼ੀ ਵੀਰ ਆ ਕੇ ਚੋਕੇ ਦੇਖ। ਬੱਚਾ ਕੀ ਹੈ ਨਾਲ? ਇਹਦੇ ਮਗਰ ਵੀ ਮੇਲ ਕਾਫ ਹੈ ਜੀ। ਕੀ ਰੇਟ ਰੱਖੇਗਾ? ਇਹ ਵੀ 95,000 ਦੀ ਦੇ ਦੋ। ਦੋਸਤੋ ਤੀਜਾ ਸੂਆ ਸਿੰਘ ਇੱਕੇ ਦਾ ਉੱਪਰੋਂ ਟੁੱਟਿਆ ਹੋਇਆ, ਜਦੋਂ ਤੁਰੂਗੀ ਉਦੋਂ ਤੁਹਾਨੂੰ ਹਵਾਨਾ ਜਿਹੜਾ ਉਹ ਦਿਸ ਜਾਣਾ। ਸੋ ਇਹ ਤੀਜਾ ਸੂਆ ਦਰਮਿਆਨੇ ਕੱਦ ਕਾਠ ਦੀ ਮੱਝ, ਇਹਦਾ ਜਿਹੜਾ ਸਟਰਕਚਰ ਹੈ ਉਹ ਸਾਰਾ ਹੀ ਨੀਲੀ ਰਾਵੀ ਨਸਲ ਵਾਂਗੂ ਲੱਗਦਾ, ਬਾਕੀ ਤੁਸੀਂ ਨਾ ਜਿਹੜੀ ਇਹਦੀ ਪਰਖ ਕਰਨੀ ਉਹ ਆਪ ਕਰਨੀ ਹੈ, ਸੀਮਣੇ ਦੇ ਨੀਲੀ ਰਾਵੀ ਭਰਾਉਂਦੇ ਰਹੋ ਜੇ ਜਿਹੜਾ ਵੀਰ ਖਰੀਦਦਾ। 12 ਕਿਲੋ ਦੁੱਧ 8ਵੇਂ ਦਿਨ ਬਾਈ ਕਹਿੰਦਾ ਵੀ ਹੈਗਾ, ਸੀ 13 ਕਿਲੋ, ਪਰ ਇੱਕ ਅੱਧਾ ਦਿਨ ਪਸ਼ੂ ਉੱਪਰਾ ਮੰਨ ਜਾਂਦਾ, ਦੂਜੇ ਘਰ ਆ ਕੇ ਕਈ ਵਾਰ ਘੱਟ ਜਾਂਦਾ। ਦਰਮਿਆਨੇ ਕੱਦ ਕਾਠ ਦੀ ਮੱਝ ਡਿਮਾਂਡ 95,000 ਹੈ। ਸੋ ਤੀਜਾ ਸੂਆ, ਇਹ ਤੋਂ ਬਾਅਦ 'ਚ ਤੁਹਾਨੂੰ 2 ਨਾਗ ਦਿਖਾਉਣੇ ਆ ਦੱਸੋ, ਜਿਹੜੇ ਗੱਬਣ ਝੋਟੀਆਂ ਦੇ ਆ, ਗੱਬਣ ਮੱਝਾਂ ਹੈ,
बहुत सोहने टांचे की झोटी हुण दिखाऊंगा। चारे पैरां दे उत्ते वाइट मार्किंग है, प्रोपर अख बिल्ली है। हवाना इत्थे खड़ी दा भी देखो, तुसीं थांदा सहज भी देख लेना, बाकी जो तुरू उदो भी तुहानू कन्फर्म हो जूगी भी किदां दी निकलूगी। कहनवा सूआ बई ਇਹ ਦੂਜਾ ਸੂਆ ਤੇ 6 ਦੰਦ ਹੈ ਜੀ। ਕਿੰਨੇ ਦਿਨ ਲਊਗੀ ਸੂਣ? 10 ਦਿਨ ਇਹ ਵੀ ਲੈ ਜੂ ਛੋਟੀ। ਹਾਂਜੀ, ਡਿਮਾਂਡ ਇਹਦੀ ਇਹ 1,35,000 ਰੁਪਈਏ ਦੀ ਦੇ ਦਾਂਗੇ। ਠੀਕ ਹੈ, ਖੋਲੀ। ਸੋ ਦੋਸਤੋ 1,35,000 ਚ ਨੀਲੀ ਰਾਵੀ ਨਸਲ। ਬਹੁਤ ਫੋਨ ਆਉਂਦੇ ਹੁੰਦੇ ਆ ਮੇਰੇ ਕੋਲ, ਆਪਦੇ ਕੋਲ ਪਰਸਨਲੀ ਕੋਈ ਪਸ਼ੂ ਵਿਕਰੀ ਵਾਲਾ ਨਹੀਂ ਹੁੰਦਾ, ਨਾ ਕੋਈ ਗਾਂ ਤੇ ਨਾ ਮੱਝ, ਇੱਦਾਂ ਦੇ ਵੀਰਾਂ ਕੋਲੋਂ ਹੀ ਪਸ਼ੂ ਨਿਕਲਦੇ ਆ। ਤੇ ਉਹਨਾਂ ਦੇ ਵਿੱਚੋਂ ਅੱਜ ਤੁਹਾਨੂੰ ਇੱਕ ਬਹੁਤ ਸੋਹਣੀ ਝੋਟੀ ਦਿਖਾ ਰਿਹਾ, ਜਿਹਨੂੰ ਪਸੰਦ ਆਵੇ। 1,35,000 ਡਿਮਾਂਡ ਹੈ, ਪੇਮੈਂਟ ਤੁਸੀਂ ਇਨਵੈਸਟ ਕਰਨੀ ਹੈ, ਪਸੰਦ ਤੁਹਾਨੂੰ ਹੋਣੀ ਚਾਹੀਦੀ ਹੈ। ਸਰੀਰਕ ਪੱਖ ਤੋਂ ਜਾਂ ਦੁੱਧ ਵਾਲੇ ਪੱਖ ਤੋਂ ਝੋਟੀ ਇਹ ਚੰਗੀ ਨਜ਼ਰ ਆਉਂਦੀ ਹੈ, ਦੁੱਧ ਤੁਹਾਡੀ ਸੇਵਾ ਦਾ ਹੋਊਗਾ। ਚਾਰੇ ਪੈਰਾਂ 'ਤੇ ਮਾਰਕਿੰਗ ਪ੍ਰੋਪਰ ਹੈ, ਅੱਖ ਨੀਲੀ ਵਾਲੀ ਹੈ ਅਤੇ ਪਿਓਰ ਨੀਲੀ ਰਾਵੀ ਨਸਲ ਇਹਨੂੰ ਮੰਨਾਂਗੇ। ਜਿਹਨੂੰ ਪਸੰਦ ਆਵੇ ਦੱਸੋ ਤਾਂ ਸੰਪਰਕ ਬਾਈ ਨਾਲ ਕਰ ਸਕਦੇ ਹੋ। ਇਹ ਵੀ ਦਰਮਿਆਨੇ ਕੱਦ ਕਾਠ ਦੀ ਹੈ, ਵੇਲ ਚੰਗੀ ਹੈ, ਵਜ਼ਨ ਤੁਹਾਡੇ ਸਾਹਮਣੇ ਹੈ, ਚੌੜੀ ਫੁੱਲ ਹੈ ਝੋਟੀ। ਹਵਾਨਾ ਜਿੰਨਾ ਵੀ ਕਰਮ ਵਾਲੀ ਤਿਆਰ ਕਰੂਗੀ, ਬਹੁਤ ਸੋਹਣਾ ਹਵਾਨਾ ਇਹਨੇ ਰੱਖਣਾ, ਕਿਉਂਕਿ ਲੱਤਾਂ ਖੋਲ੍ਹ ਕੇ ਖੜ੍ਹਦੀ ਹੈ ਜਿੱਥੇ ਵੀ ਖੜ੍ਹਦੀ ਹੈ। ਬਾਈ ਪੂਛ ਪੜੀ ਵਰਿੰਦਰ ਮਾੜੀ ਜੀ ਦੀ। ਸੋ ਹਵਾਨਾ ਦੋਸਤੋ ਦੇਖ ਲਓ, ਬਟਨ ਜਿਹੜੇ ਦੋ ਵੀਰ ਸਾਈਡ ਤੋਂ ਆਵਾਜ਼ ਦੇ ਰਿਹਾ, ਤੁਹਾਨੂੰ ਦਿਖਾ ਵੀ ਦਿੰਦਾ ਦੋਸਤੋ, ਹੈਗੇ ਆ ਸਾਹਮਣੇ ਦਿਸਣਗੇ ਵੀ। ਚਾਰੇ ਥਣ ਬਿਲਕੁਲ ਇੱਕੋ ਜੇ, ਅਗਲੇ ਥਣ ਅਤੇ ਪਿਛਲੇ ਥਣ ਆਪਸ ਵਿੱਚ ਬਿਲਕੁਲ ਰਲਦੇ ਆ। ਅਤੇ ਹਵਾਨੇ ਦੇ ਉੱਤੇ ਦੋਨਾਂ ਸਾਈਡ 'ਤੇ ਇੱਦਾਂ ਦਾ ਵਾਈਟ ਜਿਹੜਾ ਉਹ ਪਿੰਕ ਕਲਰ ਦਾ ਨਿਸ਼ਾਨ ਬਣਿਆ ਹੋਇਆ। ਸੋ 1,35,000 ਰੇਟ। ਇੱਕ ਨਗੀਨਾ ਹੀ ਆ ਦੋਸਤੋ ਲਾਸਟ ਉੱਤੇ ਜਿਹੜੀ ਤੁਹਾਨੂੰ ਝੋਟੀ ਦਿਖਾਉਣੀ ਹੈ। ਵਰਿੰਦਰ ਕਹਿਣਵਾ ਸੂਆ, ਇਹ ਵੀ ਦੂਜਾ ਸੂਆ ਜੀ। ਕਿੰਨੇ ਕੁ ਦਿਨ ਲਓ? ਦਿਨ ਘੱਟੋ ਘੱਟ ਵੀ ਇਹ 15-20 ਦੇ ਵਿੱਚ ਵਿੱਚ ਲੈ ਜੂਗੀ। ਦੁੱਧ ਦੀ ਉਮੀਦ ਕਿੰਨੀ ਕਰ ਸਕਦੇ ਹਾਂ? ਮੈਂ ਬਾਹਲਾ ਤਾਂ ਨਹੀਂ ਕਹਿੰਦਾ ਜੀ, ਐਵੇਂ 20 ਕਿਲੋ ਦੇ ਦੂ, 22 ਕਿਲੋ ਦੇ ਦੂਗੀ। 17-18 ਦੇ ਵਿੱਚ ਵਿੱਚ ਆਰਾਮ ਨਾਲ ਝੋਟੀ ਦੁੱਧ 'ਚ ਆ ਜੂ। ਐਤਕੀ ਸੂਏ ਕੀ ਰੇਟ ਰੱਖੇਗਾ? ਰੇਟ ਇਹਦਾ ਫੋਨ 'ਤੇ ਕਰਾਂਗੇ ਅਜੇ ਤਿਆਰ ਹੋਈ ਤੋਂ। ਠੀਕ ਹੈ, ਹਾਂਜੀ ਖੋਲੀ। ਸੋ ਦੋਸਤੋ 15-20 ਦਿਨਾਂ ਦੀ ਇਹ ਕੱਚੀ ਝੋਟੀ, ਇਹਦੇ ਵੀ ਥਣ ਦਾ ਸਾਈਜ਼ ਦੇਖੋ, ਅਗਲਾ ਅਤੇ ਪਿਛਲਾ ਬਰਾਬਰ ਦਾ ਥਣ। ਹਵਾਨੇ 'ਤੇ ਮਾਰਕਿੰਗ ਜਿਹੜੀ ਆ ਨੀਲੀ ਰਾਵੀ ਵਾਲੀ, ਜਿਹੜੀ ਵਾਈਟ ਨਿਸ਼ਾਨ ਇਹਦੇ ਵੀ ਆਇਆ ਹੋਇਆ, ਇਹਦਾ ਸਟਰਕਚਰ ਬਹੁਤ ਚੰਗਾ। ਸੋ ਇਹ ਇਸ ਗਰੁੱਪ ਦੇ ਵਿੱਚੋਂ ਇਹ ਮੰਨਾਂਗੇ ਵੀ ਇਹ ਨਗੀਨਾ ਹੀ ਹੈ ਜਿਹੜੀ ਝੋਟੀ, ਘੱਟ ਮਿਲਣਗੀਆਂ ਨੀਲੀ ਰਾਵੀ 'ਚ ਇੱਦਾਂ ਦੀਆਂ। ਥਣਾਂ ਦੇ ਵਿੱਚ ਬਿੱਥੀ ਦੇਖਿਓ ਜੇ, ਹਜੇ ਥਣ ਖੁੱਲ੍ਹਣੇ ਆ ਕਿਉਂਕਿ ਹਜੇ ਇਹਨੇ ਤਿਆਰ ਹੋਣਾ। 15-20 ਦਿਨ ਲੈਂਦੀ ਹੈ, ਕੱਚੀ ਝੋਟੀ ਤੁਹਾਨੂੰ ਦਿਖਾ ਰਿਹਾ। ਦੇਖੋ ਥਣ ਦਾ ਸਾਈਜ਼ ਅਤੇ ਹਵਾਨਾ ਜਿਹੜਾ ਦੱਸੋ ਇਹਦਾ, ਅਗਲੇ ਪਾਸੇ ਨੂੰ ਪੂਰਾ ਤਿਆਰ ਹੈ, ਪਛਾਣ ਨੂੰ ਹਜੇ ਨੇ ਭਰਨਾ ਹੈ ਕਿਉਂਕਿ 20 ਦਿਨਾਂ ਦੀ ਕੱਚੀ ਹੈ। ਸੀਲ ਸ਼ਰੀਫ ਫੁੱਲ ਹੈ, ਸੋਹਣੇ ਢਾਂਚੇ ਦੀ ਹੈ, ਬਿਲਕੁਲ ਕੁੰਡਾ ਸਿੰਘ ਇਹਦਾ ਮੱਥਾ ਬੱਲਾ ਹੈ ਦੋਸਤੋ। ਅੱਖ ਨੀਲੀ ਵਾਲੀ ਹੈ, ਘੁਮਾਲਾ ਬਾਈ। ਕੱਦ ਵਜਨ ਉਹ ਵੀ ਬਹੁਤ ਚੰਗਾ। ਸੋ ਇਹ ਲਾਸਟ ਉੱਤੇ ਤੁਹਾਨੂੰ ਦਿਖਾ ਰਹੇ ਹਾਂ, ਜਿਹਨੂੰ ਪਸੰਦ ਆਵੇ ਤਾਂ ਸੰਪਰਕ ਬਾਈ ਨਾਲ ਕਰ ਲਿਓ। ਦੋਨੇ ਭੈਣਾਂ ਹੀ ਲੱਗਦੀਆਂ, ਜਿਹੜੀ ਇਹਦੇ ਤੋਂ ਪਹਿਲਾਂ ਤੋਰੀ ਹੈ ਅਤੇ ਜਾਂ ਇਹ ਝੋਟੀ, ਦੋਨੇ ਇੱਦਾਂ ਦੇ ਸਟਰਕਚਰ ਦੀਆਂ। ਸੋ ਜਿਹਨੂੰ ਜਚੇ ਦੋਸਤੋ, ਜਿਹੜੀ ਵੀ ਤੁਹਾਨੂੰ ਮੱਝ ਇਹਨਾਂ 'ਚੋਂ ਪਸੰਦ ਆਉਂਦੀ ਹੈ, ਖਰੀਦਣੀ ਤੁਸੀਂ ਆਪਦੀ ਮਰਜ਼ੀ ਦੇ ਨਾਲ। ਸੋਹਣੇ ਪਸ਼ੂ ਦਿਖਾਏ ਅੱਜ ਦੀ ਵੀਡੀਓ 'ਚ, ਅਤੇ ਕਾਫੀ ਟਾਈਮ ਬਾਅਦ ਵੀਡੀਓ ਬਣਾਈ, ਜਿਵੇਂ ਬਾਈ ਨੇ ਪਹਿਲਾਂ ਦੱਸਿਆ ਵੀ ਖਿੱਚ ਚੰਗੀ ਹੈ, ਜਿਹਦੇ ਕਰਕੇ ਪਸ਼ੂ ਛੇਤੀ ਵਿਕ ਜਾਂਦੇ ਆ। ਸੋ ਜੇ ਕੋਈ ਮੱਝ ਪਾਉਣੀ ਚਾਹੁੰਦਾ, ਖਾਸ ਕਰਕੇ ਨੀਲੀ ਰਾਵੀ, ਤਾਂ ਉਹਨੂੰ ਅੱਜ ਦੀ ਵੀਡੀਓ ਸਪੈਸ਼ਲ ਰਿਕਮੈਂਡ ਕਰੂੰਗਾ ਵੀ ਇਹਨਾਂ ਦੇ ਵਿੱਚੋਂ ਤੁਸੀਂ ਸਿਲੈਕਟ ਕਰੋ, ਪਸੰਦ ਕਰੋ। ਜੇ ਕੋਈ ਤੁਹਾਨੂੰ ਜੱਚਦਾ ਰੇਟ ਦੇ ਹਿਸਾਬ 'ਤੇ, ਢਾਂਚੇ ਦੇ ਹਿਸਾਬ 'ਤੇ, ਤਾਂ ਤੁਸੀਂ ਆ ਕੇ ਇਹਨਾਂ 'ਚੋਂ ਪਸ਼ੂ ਖਰੀਦ ਸਕਦੇ ਹੋ। ਨੰਬਰ ਬਾਈ ਦਾ ਸਕਰੀਨ ਉੱਤੇ ਦੋਸਤੋ ਵਰਿੰਦਰ ਜੀਤ ਦਾ ਚੱਲ ਰਿਹਾ, ਜਿਹੜੇ 'ਤੇ ਤੁਸੀਂ ਕਾਲ ਕਰਨੀ ਹੈ। ਇਹ ਨਾਗ ਟੋਟਲ 8 ਸੀ, ਜਿਨ੍ਹਾਂ ਦੇ ਵਿੱਚ ਇੱਕ ਤੁਹਾਨੂੰ ਮੀਣੀ ਕੱਟੀ ਵੀ ਦਿਖਾਤੀ ਹੈ। 7 ਮੱਝਾਂ, 1 ਝੋਟੀ। ਤੁਸੀਂ ਹੁਣ ਆਪ ਇਹਨਾਂ 'ਚੋਂ ਪਸ਼ੂ ਪਸੰਦ ਕਰਕੇ ਖਰੀਦ ਸਕਦੇ ਹੋ। ਮਿਹਰਬਾਨੀ।